हेलो एवरीवन, सत श्री अकाल। किवें हो जी तुसी सारे? उम्मीद करदी हां तुसी सारे ठीक होवोंगे। मैं भी ठीक हाँ जी। स्वागत करदी हां तुहाडा पंजाबी वाट फैमिली विच। होर जी घर परिवार सब राजी खुशी, परमात्मा करे जी सब राजी खुशी होवे, चढ़दी कला च होवो। परमात्मा तुहानू सारियां नू हर एक खुशी देवे जी। असी जाके जी अज संस्कार तो आए हैं। अज ब्लॉग की आप शुरुआत बहुत दुखी मनना करते हैं, क्योंकि अज ना जिहड़ी साडी चाची जी ने खन्ने वाले उन्हां दी भैण दी डैथ हो गई। हुण असी मैं ते गुरदीप आए उत्थों, ते मम्मी डैडी फिर सवेरे फुल्लां ते आ जाणगे जी, क्योंकि शाम दा टाइम आ। किन्ना टाइम हो गया होगा जी? साढ़े छे बजे का टाइम हो गया शाम का। फिर जो मम्मी आते सी नाल तो यूवी घर कला सीगा, फिर स्कूलों आए थे उन्होंने भी बीमार सीगे जी। वो उम्र तो उन्होंने इन्ना है नहीं सी, साढ़े मम्मी के वर्ग ही सीगे बेचारे, पर हाँ पर उन्होंने ना जी ब्लड कैंसर सीगा, ता करके देखो जी मुसीबत है ना कदे नहीं दस के आँदी है। उन्होंने बच्चे इन्ने ज़्यादा दुखी सीगे ना सारे ही सीगे, जिन्ना क ना खून हुंदा है। अमन देख लो छुट्टी नहीं मिली हैगी हॉस्पिटल चो, फिर भी पर दो घंटे की कहना नहीं भी मासी जी का मूँह देख के उन्होंने बहुत कहा सी भी है ना भी फेरना छल घट जाना, पर कहना नहीं मैनू मुड़ के कितने मासी जी ने मिलना भी मैं तो जाना ही जाना जी। देख लो उतों ता करके बस आई हूँ हूँ मुड़दियाँ घर दिया घर जाके युवराज भी उदो ही छड़े आता स्कूलों आए तो 3 बजे आए थे आप, है ना 3 बजे आ गए सी। कल फिर तुम अमर ले गए थे घर उतो? हाँ मैं ले गया, गड्डी च ले गया सी। हाँ गड्डी आउंदो हो तो तुर के आया हो, मैं नाले नु बहुत कहा भी तुर ना मन तू फेस हल घट जाने ने गड्डी ले आ ते गड्डी अपने उत्ते गड्डी थी। हाँ भी संस्कार करना नाल आया, फिर उत्ते जिथे जाने आ शमशान घाट तुर के आया। इन्नी ज्यादा धुप सी देख लो 4 बजे, अज तक गर्मी भी बहुत ज्यादा सी। मंगलवार का दिन अज शाम का टाइम आ जी, बस हूँ जाने घर देखते हैं जाके। दाल तो मेरी पई सी, चलो परमात्मा जी उन्हों की आत्मा है ना शांति दे। यही हों भी ज़्यादा बजुर्ग भी नहीं सी, पर दुख बहुत होंगे जी यह जी, जब कोई घटना हो जाती है ना बहुत ज़्यादा दुख होंगी है, क्योंकि बच्चों तो देखो जी माँ बाप हर वक्त चाहिए ही चाहिए ने। कदे भी ये नहीं हुंदा हैगा भी माँ बाप बुढ़े हो गए, पर हजे तो बुढ़े है भी नहीं सी बेचारे। बीमारी यह जी लग गई भी बस हूँ तो तड़फते भी बहुत सीगे जी, बहुत ज़्यादा सी। हॉस्पिटल से सीगे एडमिट सीगे जी बच्चों का, पर दुख झल नहीं हुंदा जी, देख नहीं हुंदा बच्चों का बहुत औखा। चल जी हम मिलती हैं थानू घर जाके देखती हैं, है ना युवराज नाले करते अपने काम कार शुरू। हरा तो वढ़ लिया हूँ डैडी ने, है ना। घरे आके जी लग गई सी हूँ मैं किचन च आके अपने काम धंधे कर। मम्मी फुलके बनाने लग गए थे जी मेरे आँदे, फिर मम्मी ने मैं कहा भी मैं फुलके मैं बना लेनी भी तुम हट जाओ, पर मम्मी कहें भी तू दाल तड़क ला चल, है ना भी जिम्मे मैं थोड़ा दस पीली दाल मैं बनाई सी सवेरे मॉर्निंग मूंगी मसरी दी जी। मम्मी कहें भी चल तू उन्हू तड़का ला ला दोबारा जी भी होर टेस्टी बन जूगी भी। मैं फुलके बस 2-4 रेंदे ने भी मैं बना लेनी हाँ। शाम को देखो जी असी ना डिनर जल्दी बना लें, क्योंकि असी लंच नहीं करन करके फिर शाम की रोटी असी 7:15 जल्दी खा लें, सानू ये हो जाता फिर भी जल्दी जल्दी खा लीए, भुख लगी होंगी जी सारे है ना, जब दुपहरे नहीं कुछ खाना है फिर हो भी जाता है। तो युवराज युवराज गुरद्वारा साहब गया हुआ जी मत्था टेकन, तो वो पापा लग गए थे आके गड्डी धोन। फिर गुरदीप कहें चल अज हूँ मेरे को हैगा टाइम भी हो, तो मैं उन्होंने कहा वेले ही गया, पर कहें भी चल हूँ हैगा अद्धा घंटा हजे भी मैं धो दिना। फिर छुट्टी तो थानू पता जी उन्होंने मिलती नहीं हैगी दिन च, ता करके कोई भी काम करना फिर औखा हो जाता लाहा हो जाता, मतलब उन्होंने जे घंटा अद्धा घंटा भी बचता हों भी जिमें हूँ असं जाके आए आए सी भी अद्धा पौना घंटा हैगा ये दिन जे दिखता है थोड़ा थोड़ा, ता करके फिर वो कहें मैं धो दिना। मैं चलो धो लो तुम भी असी जानू फुलके बनाने बस। मैं कोले मम्मी दे दाल तड़क ली सी नाले असी मम्मी ते मैं गल्लां कर रही सी जी, बस मासी जी दी गल्लां कर रही सी, है ना उन्हां दी पुरानियां गल्लां याद कर करके
ਉਹਨਾਂ ਦੇ ਬਾਰੇ ਹੀ ਸੋਚ ਰਹੇ ਸੀ ਵੀ ਦੇਖ ਲਓ ਜਿਨ੍ਹਾਂ ਦੀ ਤਾਂ ਉਰੇ ਲੋੜ ਆ ਪਰਮਾਤਮਾ ਉਹਨਾਂ ਨੂੰ ਤਾਂ ਜਲਦੀ ਉਹ ਲੈ ਜਾਂਦਾ ਜੀ ਸੱਦ ਕੇ, ਅਤੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਵੀ ਬਜ਼ੁਰਗ ਨੇ ਜੀ ਕਈ ਕਈ ਸਾਲੇ ਵਿਚਾਰੇ ਮੰਜਿਆਂ 'ਤੇ ਪਏ ਤੜਫ ਰਹੇ ਨੇ, ਉਹਨਾਂ ਦਾ ਪਰਮਾਤਮਾ ਵੀ ਛੁਟਕਾਰਾ ਨਹੀਂ ਕਰਾਉਂਦਾ। ਪਤਾ ਨਹੀਂ ਜੀ ਇਹ ਪਰਮਾਤਮਾ ਦੇ ਹੈ ਨਾ ਕੀ ਰੰਗ ਨੇ, ਵਾਹਿਗੁਰੂ ਦੇ ਰੰਗ ਜੀ ਵਾਹਿਗੁਰੂ ਏ ਜਾਣੇ, ਹੈ ਨਾ। ਚਲੋ ਪਰਮਾਤਮਾ ਜੀ ਉਹਨਾਂ ਦੇ ਬੱਚਿਆਂ ਨੂੰ ਹੈ ਨਾ ਦੁੱਖ ਸਹਿਣ ਦੀ ਸਮਰੱਥਾ ਬਖਸ਼ੇ ਜੀ, ਪਰ ਮੁਸ਼ਕਲ ਬਹੁਤ ਆ ਜੀ, ਇਹੋ ਜਿਹੀ ਘੜੀ 'ਚ ਬਹੁਤ ਔਖਾ ਹੋ ਜਾਂਦਾ। ਰੱਖ ਲਿਆ ਜੀ ਆਪਾਂ ਗੱਡੀ ਵਿੱਚ ਥਰਨੈਲ ਦੀਆਂ ਗੋਲੀਆਂ, ਚੂਹੇ ਬਹੁਤ ਵੜ ਗਏ, ਧੋਤੀ ਗੁਰਦੀਪ ਨੇ ਆ ਕੇ ਚਮਕਾ ਤੀ ਦੇਖ ਲਈ ਡੈਡੀ ਨੇ ਗੱਡੀ। ਹਵਾ ਦੇਖੋ ਠੰਡੀ ਠੰਡੀ ਕਿੰਨੀ ਆ ਗਈ। ਆਹ ਰੱਖ ਦਿਓ ਜੀ, ਪਹਿਲਾਂ ਧੂਣੀ ਕੰਮ ਲੱਗਦੀਆਂ ਮੱਝਾਂ ਨੂੰ, ਤਾਂ ਖੈਰ ਕੇ ਕਰਨੀ ਆ ਜੀ, ਤਿਆਰੀ ਜੀ ਤਾਂ ਕਰਨਾ, ਖਬਰ ਮੀਂਹ ਆ ਜਾਵੇ ਰੱਬ ਤਾਰ ਲੈਣ ਦੇਵੇ। ਕਿੰਨਾ ਸੋਹਣਾ ਬੱਦਲ ਵਿਊ ਦੇਖ ਲਈ, ਵਿਊ ਦਿਖਾ, ਆ ਵਿਊ ਆ, ਬੱਦਲਾਂ ਦਾ ਵਿਊ ਆ, ਹੋਰ ਕੀ ਆ। ਆਊਗਾ ਮੀਂਹ ਆਊਗਾ ਜੀ, ਪਤਾ ਨਹੀਂ ਗਰਮੀ ਨਾ ਇੰਨੀ ਤੌਣੀ ਤੌਣੀ ਮੌਸਮ ਹੋਇਆ ਪਿਆ, ਕਿਆ ਮੈਨੂੰ ਬਾਹਾਂ ਨੇ ਬਹੁਤ ਤੰਗ ਕਰਿਆ, ਅਤੇ ਮੈਂ ਰਸੋਈ ਵਿੱਚ ਆਇਆ ਚੜ੍ਹਾ ਚੜ੍ਹਾ ਥੱਕ ਜਾਂਦੀ ਹਾਂ। ਅੱਧੀਆਂ ਬਾਹਾਂ ਹੀ ਚਾਹੀਦੀਆਂ ਗਰਮੀ 'ਚ, ਤਾਂ ਜੀ ਪੂਰੀਆਂ ਬਾਹਾਂ ਦਾ ਸੂਟ ਚਾਹੀਦਾ ਨਹੀਂ ਹੈਗਾ, ਪਾਉਣੀਆਂ ਦੀਆਂ ਦਾ ਮੇਰੇ ਸਾਰੇ ਪਾਉਣੀਆਂ ਦੇ ਹੀ ਬਹੁਤ ਔਖ ਹੋ ਜਾਂਦੇ ਨੇ ਪਾਉਣੇ। ਸੰਗਤਰੇ ਦੇਖੋ ਜੀ ਆਪਣੇ ਏਡੇ ਏਡੇ ਹੋ ਗਏ, ਹੁਣ ਇਹ ਜੈਲੋ ਹੋਣਗੇ ਦੇਖੋ, ਪਤਾ ਨਹੀਂ ਕਦੋਂ ਇੱਕ ਹੋਇਆ ਵੀ ਹੋਇਆ ਸੀ ਇੱਥੇ। ਆਹ ਦੇਖ ਉਹ ਹੱਥ ਲਾਏ ਤੇ ਟੁੱਟ ਗਿਆ, ਤਾਂ ਲੈ ਟੁੱਟ ਗਿਆ, ਜਦੋਂ ਹੱਥ ਲਾਏ ਤੇ ਖਰਾਬ ਕਿਉਂ ਲਾਇਆ, ਹੈ ਕਿਉਂ ਲਾਇਆ, ਫੋਨ ਵੀ ਤਾਂ ਝੜ ਜਾਣਾ ਸੀ ਪੁੱਤ ਹਵਾ ਨਾ, ਸੌਰੀ। ਹੁਣ ਤਾਂ ਵਧੀਆ ਬਣ ਚੱਲੇ ਜੀ, ਦੇਖੋ ਸਾਨੂੰ ਪੱਕਣ ਤੱਕ ਰੋਜ਼ ਦੋ ਤਿੰਨ ਝੜ ਜਾਂਦੇ ਨੇ ਜੂਹੀ, ਪਤਾ ਨਹੀਂ ਕਿਉਂ। ਇਹ ਸਵੇਰੇ ਮੈਂ ਦੋ ਸੁੱਟੇ ਸੀਗੇ ਉੱਥੋਂ ਚੱਕ ਕੇ, ਟੈਂਕੀ ਭਰ ਲਈ ਸੀਗੀ ਜੀ ਤੁਸੀਂ, ਨਾ ਭਰੀ ਸੀ ਟੈਂਕੀ, ਪਾਣੀ ਤਾਂ ਤੁਸੀਂ ਹੋਰ ਲੈਣਾ, ਹੁਣ ਮੈਂ ਚਲਾ ਦਿੰਦੀ ਹਾਂ, ਨਹਾਉਣ ਨੂੰ ਟੱਬ ਭਰ ਲੈਂਦੀ ਹਾਂ, ਮੈਂ ਵੀ ਨਹਾਉਣਾ ਫਿਰ ਗੁਰਦੀਪ ਫਰਨੈਲ ਦੀਆਂ ਗੋਲੀਆਂ। ਗੁਰਦੀਪ ਜੀ ਮੇਰੇ ਗੁਰਦੀਪ ਇੱਕ ਸਬਸਕ੍ਰਾਈਬਰ ਕਹਿੰਦੇ ਨਾ, ਤੁਸੀਂ ਜੀ ਲਾਇਆ ਕਰੋ ਨਾਲ, ਸੋਹਣਾ ਲੱਗਦਾ, ਜਾਂ ਕਿਹਾ ਕਰੋ ਯੂਵੀ ਦੇ ਪਾਪਾ, ਕਹਦੇ ਕਰਾਂ ਜੀ, ਹਾਂਜੀ ਠੀਕ ਹੈ ਠੀਕ ਹੈ, ਗੁਰਦੀਪ ਠੀਕ ਹੈ ਜੀ, ਗੁਰਦੀਪ ਨੂੰ ਆਪ ਹੀ ਹੁੰਦਾ ਜੀ ਵੀ ਗੁਰਦੀਪ ਇੰਨੀ ਜ਼ਿਆਦਾ ਕਹਿੰਦਾ ਰਿਸਪੈਕਟ ਨਾ ਦਿਆ ਕਰ, ਤੇਰੇ ਵਰਗਾ ਮੈਂ ਹੈ ਨਾ ਗੁਰਦੀਪ, ਜ਼ਿਆਦਾ ਮਿੱਤੋ ਤੁਸੀਂ, ਤੁਸੀਂ ਤਾਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ ਜੀ, ਮੈਂ ਕਿੱਥੇ ਤੁਹਾਡੇ ਵਰਗੀ ਹਾਂ। ਲਓ ਜੀ ਫਰਨੈਲ ਦੀਆਂ ਗੋਲੀਆਂ ਵਿੱਚ ਬਣਤੀਆਂ ਐਣ ਆਪਾਂ ਗੱਡੀ ਦੇ ਵਿੱਚ, ਚੂਹੇ ਨਹੀਂ ਆਉਣਗੇ ਹੁਣ ਇੱਥੇ ਆਪਣੇ, ਉੱਥੇ ਚੂਹੇ ਬਹੁਤ ਆਉਂਦੇ ਨੇ ਜੀ ਜਿੱਥੇ ਗੱਡੀ ਖੜਾਈ ਹੁੰਦੀ ਹੈ ਨਾ, ਉੱਥੇ ਕਣਕ ਦੇ ਢੋਲਾਂ ਕਰਕੇ, ਕਣਕ ਤਾਂ ਚਲੋ ਢੋਲਾਂ ਵਿੱਚ ਬਣਦਾ, ਉੱਥੇ ਉਹ ਪੈ ਹੁੰਦੇ ਨੇ ਮੱਝਾਂ ਦੀ ਖੁਰਾਕ ਹੁੰਦੀ ਹੈ ਜਿਹੜੀ ਫੀਡ ਵਗੈਰਾ ਖਾਲ, ਹੈ ਨਾ, ਉਹਦੇ ਕਰਕੇ ਆਉਂਦੇ ਨੇ। ਅਤੇ ਇੱਕ ਇੱਥੇ ਬਣਤੀ ਇਹਨਾਂ ਨੇ ਬੈਟਰੀ ਨਾਲ, ਇੱਕ ਇੱਥੇ ਬਣਤੀ ਇੱਥੇ ਬਣਤੀ, ਹੁਣ ਇਹਦੀ ਉਹ ਨਹੀਂ ਆਊਗੀ, ਮੀਂਹ ਤਾਂ ਆਊਗਾ ਗੁਰਦੀਪ, ਹਟਦਾ ਨਹੀਂ, ਹੈ ਬੱਦਲ ਦੇਖੋ ਜੀ ਕਿੰਨਾ ਆ ਗਿਆ, ਵੀਡੀਓ 'ਚ ਤਾਂ ਘੱਟੇ ਦਿਖਦਾ ਪਰ ਊਂ ਤਾਂ ਕਾਲਾ ਘਾਟ ਆਈ ਪਈ, ਹਨੇਰਾ ਕਰਤਾ ਰੱਬ ਨੇ, ਹੁਣ ਢੱਕ ਗਈ ਕਿਵੇਂ ਜਾਊ ਗੱਡੀ, ਹਜੇ ਤਾਂ ਗਿੱਲੀ ਪਈ ਆ, ਤਾਂ ਹੀ ਕਹਿੰਦੀ ਆ ਚਾਚਾ ਜੀ ਮੀਂਹ ਆਊ।
ਚਾਚਾ ਜੀ ਕਹੂਗਾ ਮੇਰਾ ਵੀ ਰੱਬ ਨਾਲ ਕੰਟਰੈਕਟ ਕਰਿਆ ਹੋਇਆ ਆਪਣੇ ਗਵਾਂਢ ਤੇ ਤੇ ਚਾਚਾ ਜੀ ਕਹਿੰਦੇ ਆ ਨਾ ਕੁਛ ਨਹੀਂ ਆ ਨਾ ਮੋਟਰ ਤੇ ਆ ਗਿਆ ਰੜੀ ਵੀ ਮੋਟਰ ਤੇ ਕਹਤੇ ਹੋ मच्छर बहुत ज्यादा होया है हवा चल पी जी आ गया मी धूनी देख दिया मेरी की बनिया होया धूनी का जगाड़ करता गलती फिर एदा थले पानी वड़ गया जी आ बुझ गई ਆ ਦੇਖੋ ਜੀ ਟੱਬ ਲਾਇਆ ਗੁਰਦੀਪ ਨੇ ਧੂਣੀ ਬਚਾਉਣ ਨੂੰ ਪਰ ਉਹ ਤਾਂ ਯਾਰ ਵੱਧ ਆਉਣਾ ਪਾਣੀ ਹੋਰ ਥੱਲੇ ਆਈ ਜਾਣਾ ਮੱਝਾਂ ਆਰਾਮ ਨਾਲ ਖੜ ਗਈਆਂ ਪਰ ਧੂੰਆਂ ਕਰੇ ਤੇ ਹਨਾ ਵਿਚਾਰੀਆਂ ਰੋਟੀ ਖਾਈਏ ਰੋਟੀ ਜੀ ਅਸੀਂ ਇੱਥੇ ਖਾ ਲਈ ਸਾਰਿਆਂ ਨੇ ਛੋਟੇ ਗੁਰਦੀਪ ਤੋਂ ਗੁਰਦੀਪ ਹਜੇ ਨਹਾ ਕੇ ਹੁਣ ਆਏ ਨੇ ਕਹਿੰਦੇ ਖਾਂਦੇ ਆ ਮੈਂ ਵੀ 5 ਮਿੰਟ ਤੱਕ ਖਾਂਦਾ ਹੈ ਤੇ ਜਾਨੂੰ ਮੈਂ ਲੱਗ ਗਈ ਸੀਗੀ ਆ ਭਿੰਡੀਆਂ ਕੱਟ ਕੇ ਰੱਖਣ ਬਣਾਉਂਗੀ ਬਸ ਓਨੀ ਆ ਕਿ ਵੀ ਜਿਹੜੀਆਂ ਦੋਨੇ ਸਵੇਰੇ ਇਹਨਾਂ ਦੇ ਟਿਫਨ 'ਚ ਕੰਮ ਆ ਜਾਣ ਗੁਰਦੀਪ ਅਤੇ ਯੂਵੀ ਦੇ ਪੈ ਜਾਣਗੀਆਂ ਅਤੇ ਬਾਹਰ ਮੀਂਹ ਪੈ ਰਿਹਾ ਗਿਆ ਹੁਣ ਪੂਰਾ ਜੋਰਾਂ ਸ਼ੋਰਾਂ ਨੇ ਅੱਜ ਤਾਂ ਬਹੁਤ ਦੀਪਿਕਾ ਜੀ ਸਾਡੇ ਤਾਂ ਆਇਆ ਹੀ ਨਹੀਂ ਹੈਨਾ ਕੜੀਆਂ ਜਿਹੀਆਂ ਹੀ ਨੇ ਬਹੁਤੀਆਂ ਨਹੀਂ ਹੈਗਾ ਅੱਛਾ ਸਾਡੇ ਤਾਂ ਬਹੁਤ ਪੈ ਰਿਹਾ ਜੀ ਮੀਂਹ ਬਹੁਤ ਜ਼ਿਆਦਾ ਆ ਰਿਹਾ ਅਤੇ ਹਨੀਤ ਨੇ ਦੇਖ ਲਓ ਜੀ ਇੰਨਾ ਉਹ ਕੀਤਾ ਇੰਨਾ ਤੰਗ ਕੀਤਾ ਮੈਂ ਤੇ ਨਾ ਗੁਰਦੀਪ ਬਹਿ ਕੇ ਦੂਈ ਗੱਡੀ 'ਚ ਉਹਨੇ ਹੁਣ ਆਪਣੇ ਮੰਮੀ ਪਾਪਾ ਨਾਲ ਹੀ ਬੈਠਣਾ ਸੀਗਾ ਪਹਿਲਾਂ ਹੋਸਪਿਟਲ ਅਮਨ ਦੇ ਕਰਕੇ ਕਮਲ ਉਹਦੇ ਕੋਲ ਹੁੰਦੀ ਆ ਹਨੀਤ ਛੱਡੀ ਹੋਈ ਸੀ ਘਰੇ ਉਹਦੀ ਨਾਨੀ ਕੋਲ ਜੀ ਵੀ ਉਹਨੂੰ ਜਾ ਆਉਂਦੇ ਸੀਗੇ ਮਿਲੇ ਆਉਂਦੀ ਸੀ ਹਨੀਤ ਹੋਸਪਿਟਲ 'ਚ ਮਤਲਬ ਨਾ ਕਮਲ ਨੂੰ ਪਰ ਉਹ 3 ਦਿਨ ਬਾਅਦ ਹਲੋ ਮਤਲਬ ਮਿਲੀ ਉਹਦੀ ਮੰਮੀ ਪਰ ਉਹਨੂੰ ਜਮਾਂ ਨਹੀਂ ਸੀ ਮੈਂ ਆਪਣੀ ਮੰਮੀ ਕੋਲ ਜਾਵਾਂ ਮੰਮੀ ਉਹਨੂੰ ਇਹ ਸੀ ਬਸ ਕਹਿੰਦੀ ਮੈਂ ਤਾਂ ਮਾਂ ਨਾਲ ਜਾਣਾ ਆਪਣੇ ਬਾਪੂ ਇੰਨਾ ਕੁੜੀ ਸੰਤ ਸੱਤੀ ਤਰਸਾ ਨਾ ਹੋਵੇ ਦੇਖ ਨਾ ਹੋਵੇ ਫਿਰ ਜੇ ਲੈ ਕੇ ਆਉਂਦੇ ਸੀ ਫਿਰ ਆਏ ਸੀਗਾ ਵੀ ਸਵੇਰੇ ਫਿਰ ਉਹ ਸੱਜ ਰਿਹਾ ਹੁੰਦਾ ਗੁਰਦੀਪ ਨਾਲ ਭੱਜਣ ਦਾ ਕਰਦੀ ਹੈ ਬਸ ਬਾਪੂ ਹੈ ਬਾਪੂ ਚਾਹੀਦਾ ਜੀ ਉਹਨਾਂ ਅਮਨ ਨੂੰ ਮੈਂ ਕਿਹਾ ਸਾਨੂੰ ਇਹ ਦੇ ਕੁੜੀ ਅਮਨ ਕਹਿੰਦਾ ਮੈਂ ਕੀ ਕਰੂੰਗਾ ਮੈਨੂੰ ਵੀ ਲੈ ਲਓ ਚਲੋ ਮੈਨੂੰ ਵੀ ਲੈ ਲਓ ਜੂ ਵੀ ਬਹੁਤਾ ਕਰਦੀ ਹੈ ਹਾਂ ਮੈਂ ਕਹਿੰਦੀ ਪੂਰਾ ਪਿਆਜ਼ ਤਾਂ ਸਵੇਰੇ ਕੱਟ ਲੂੰਗੀ ਹੁਣ ਪਿਆਜ਼ ਕੱਟੂੰਗੀ ਸਵੇਰੇ ਹੀ ਜੀ ਬਸ ਹੁਣ ਕੱਟ ਕੇ ਰੱਖਦੇ ਹਾਂ ਸਾਰੀ ਕੱਟਣੀਆਂ ਜੀ ਨਾ ਮੈਂ ਅੱਧੀ ਤਾਂ ਰੱਖਦੀ ਹਾਂ ਪੂਰੀ ਵੀ ਕੱਟੀ ਜਾਂ ਤੇ ਲਾਈਟ ਭੱਜ ਗਈ ਸੱਚ ਜੀ ਸਾਡੇ ਹੁਣ ਪਤਾ ਨਹੀਂ ਕਦੋਂ ਆਊਗੀ 8:30 ਦਾ ਟਾਈਮ ਹੋ ਗਿਆ ਰਾਤ ਦਾ ਲਾਈਟ ਨੇ ਹੁਣ ਪਤਾ ਨਹੀਂ ਕਦੋਂ ਆਉਣਾ ਹੋਵੇ ਆਊਗੀ ਕਿ ਨਹੀਂ ਜੇ ਨਾ ਹੀ ਗਰਮੀ ਬਹੁਤ ਹੈ ਇਹ ਵੀ ਨਹੀਂ ਪਤਾ ਮੀਂਹ ਕਰਕੇ ਠੰਡ ਹੋ ਜਾਣੀ ਆ ਮੀਂਹ ਕਰਕੇ ਠੰਡ ਹੋ ਜਾਣੀ ਇਨਵੈਟਰ ਬੰਦ ਹੋ ਜਾਣਾ ਫਿਰ ਕੀ ਕਰਾਂਗੇ ਗਰਮੀ ਲੱਗੂਗੀ ਫਿਰ ਬਹੁਤ ਲੱਗੂ ਹੀ ਨਹੀਂ ਲੱਗੂ ਜੂਗੀ ਨੂੰ ਲੱਗਦੀ ਜੇ ਹੁਣੇ ਹੁਣੇ ਨਹਾ ਕੇ ਆਇਆ ਤਾਂ ਲੱਗਦੀ ਹੈ ਮੈਨੂੰ ਤਾਂ ਬਹੁਤ ਲੱਗਦੀ ਹੈ ਵੀ ਕੁਰਸੀ ਹੋ ਪਿੱਛੇ ਮੈਂ ਵੀ ਨਹਾਇਆ ਮੈਂ ਇੱਕ ਵਾਰ ਫਿਰ ਮੀਂਹ ਚ ਨਹਾਇਆ ਮੈਂ ਸਿਰ 'ਚ ਜੂਆਂ ਪੈ ਜਾਣਗੀਆਂ ਸਿਰ 'ਤੇ ਪਾਣੀ ਨਾ ਪਿੰਡ ਨੂੰ ਲੈ ਕੇ ਜਾਊਗਾ ਮੈਂ ਫੜ ਲਿਆ ਉੱਥੇ ਰੋਣ ਲੱਗ
ਨਵੀਂ ਕੋ ਤਾਂ ਗਈ ਹੋ ਨਹੀਂ ਬਾਅਦ ਚ ਅਸੀਂ ਕਿ ਕਮਲ ਕੋ ਦੀਪੀ ਕਹਿੰਦੀ ਕਮਲ ਕੋ ਵੀ ਨਹੀਂ ਬੈਠੀ ਗੋਦੀ ਚ ਚਲੋ ਜੀ ਦੰਗਾ ਮਾਰ ਲਈਏ ਬਹੁਤ ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ ਸ਼ੇਅਰ ਕਰੋ ਚੈਨਲ 'ਤੇ ਨਵੀਆਂ ਤਾਂ ਚੈਨਲ ਕਰੋ ਸਬਸਕ੍ਰਾਈਬ ਪਲੀਜ਼ ਲਾਈਕ ਕਰਕੇ ਜਾਇਆ ਕਰੋ ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਬਹੁਤ ਜ਼ਿਆਦਾ ਲੋੜ ਆ ਜੀ ਛੇਤੀ ਛੇਤੀ ਜੀ ਮੇਰੇ 5K ਕਰਾ ਦਿਉ ਛੇਤੀ ਛੇਤੀ ਮੈਂ ਚੌਂਤੜੇ ਪਏ ਪਹਿਲਾਂ 5K ਹੋਣਗੇ ਫਿਰ 10K ਹੋਣਗੇ ਅਤੇ ਆਪਾਂ 10K ਹੋਇਆਂ ਅਤੇ ਕੇਕ ਕੱਟਾਂਗੇ ਜੀ ਸੈਲੀਬ੍ਰੇਸ਼ਨ ਕਰਾਂਗੇ ਹੈ ਨਾ ਅਤੇ ਬਸ ਹੁਣ ਤਾਂ ਤਿਉਹਾਰ ਸ਼ੁਰੂ ਹੋ ਜਾਣੇ ਜੀ ਪਹਿਲਾਂ ਰੱਖੜੀਆਂ ਆਉਣਗੀਆਂ ਫਿਰ ਸਾਡੇ ਪਿੰਡ ਨਾ ਫਿਰ ਰੱਖੜੀਆਂ ਤੋਂ ਬਾਅਦ ਜੁਗੀ ਦਾ ਬਰਥਡੇ ਜਨਮ ਦਿਨ ਆ ਜੀ ਮੇਲਾ ਹੋ ਗਿਆ ਮੇਲਾ ਤਾਂ ਐਤੀ ਜੁਗੀ ਦੇ ਜਨਮ ਦਿਨ ਤੋਂ ਬਾਅਦ ਆ ਬਾਅਦ ਮੇਲਾ ਬਾਅਦ ਅੱਗੇ ਮੇਲਾ ਪਹਿਲਾਂ ਹੁੰਦਾ ਚਲੋ ਜੀ ਗੱਲਾਂ ਤਾਂ ਮੁੱਕੜੀਆਂ ਹੀ ਹੈਗੇ ਐਂਡ ਕਰਕੇ ਫਿਰ ਸ਼ੁਰੂ ਕਰਨੀ ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ 'ਚ ਓਕੇ ਜੀ ਬਾਏ ਟੇਕ ਕੇਅਰ।